बिराज औषधि संघर्ष कमेटी जो पिछले लंबे समय से अपनी मांगों के लिए डैम कार्यालय के चक्कर काट रही है, जिन्हें हर बार कोई ना कोई बहाने से टाल दिया जाता है, और वहीं हर बार की तरह इस बार भी मुख्य इंजीनियर एसके सलूजा से उन्हें निराशा ही मिली। वहीं प्रधान दयाल सिंह ने बताया कि डैम प्रशासन ने सारी जिम्मेवारी जिलाधीश के ऊपर डाल दी है और उन्हें जिलाधीश से बैठक के लिए कहा गया है, जिसके चलते उनका एक काफिला जिलाधीश के पास और दूसरा मुख्य इंजीनियर के कार्यालय के बाहर बैठा हुआ है। उन्होंने कहा कि अगर आज भी उनको टाल दिया गया तो वह यही मरण व्रत पर बैठेंगे। वहीं दूसरी तरफ इस संबंधी मुख्य इंजीनियर एसके सलूजा ने बताया कि इनके पक्ष को सुन जिलाधीश ने पॉलिसी को रिन्यू करने की बात कही है, जो कि इनके लिए एक बड़ी उपलब्धि है। अज साडी इत्थे चीफ नाल मीटिंग हुई सी, ते मीटिंग दे विच जिहड़ा मेन नतीजा सी, कोई नतीजा नहीं निकलिया मीटिंग दे विच, इह सानू मिठी गोली दे रहे हैं। आपां ने इक्को ही मंग कीती सी, जिहड़े गलत बंदे आ उहनां नू बाहर कढ़िया जावे। जे तुसीं पॉलिसी नहीं तोड़ सकते, जिहड़े गलत बंदे आ, 50 बंदे गलत एक है और 70 बंदे गलत एक है, जिहड़ी शाम नाल जगह ते नौकरी कर रहे हैं, ते अज साडे अंदर वी बहसो बहस होई है। ये अपने अफसर बचा रहे हैं, आपां चाहुंदे आ कि जिहड़े अफसर इहदे विच रले होए आ उहनां ते परचा दर्ज होना चाहीदा है। ते अज वी साडे अंदर जिहड़ी गल्लबात होई है, ते ADC साहब ने जिहड़ा साडा 75 साल दा बजुर्ग सी, इक दो वारी टैंकी दे विच चढ़िया सी, ते तीजी वारी ना अंदर आत्महत्या करन दी कोशिश कीती सी। पहले उहनूं ADC साहब ने बोलिया, मैं तेरे मूँह ते जुत्ती मारांगा। इह गल दा सानूं रोस है, ते सानूं इस गल ते वी कारवाई होनी चाहीदी है। ते दूजा, जे प्रशासन ने 50 बंदे बाहर नहीं कढ़े गए तो अज आप इतने सलफास खा गए तो आत्महत्या करांगे। आप फुल तैयारियों अज घरों आए, साड़ियां लाशां जाणगियां तो जां फिर अफसर अंदर होणगे। तो सानूं मिठी गोली दे रहे कि तुहाडी मैं DC नाल मीटिंग करावां। सानूं 5 DC, 6वां DC आ गया, आपां की DC नाल मीटिंग करनी है? तो DC भी सानूं मिठी गोली देनी, सानूं पता आपां कोई DC कोल नहीं जाणा, तो जो भी सानूं होएगा, जिथे होएगा, जो कुछ होएगा। इस तरह जी, दयाल सिंह की प्रधानगी जी, इन्हां दी 11 मैंबरी संघर्ष कमेटी है, एक पिछले 2-2.5 साल तो अपना संघर्ष जरा कर रही है। ये पहले DC साहब नू भी इन्होंने कई बार मिले, SDM धार नू भी मिले, कई बार अपनी मंगा पेश करते रहे ने। ते उस उपरंत इन्हां ने तो पता भी है असी पॉलिसी दे विच कवर नहीं होंदे, जिहड़ी सरकार दी पॉलिसी है उहदे विच इह इंप्लॉयमेंट मंग रहे ने। कंपनसेशन तो असी इन्हां नू देती हुई है, जिहड़ी इन्हां दी लैंड अक्वायर कीती सी छपगंडी डैम प्रोजेक्ट लई। ਇਹਨਾਂ ਦੀ ਮੁੱਖ ਮੰਗ ਸੀਗੀ ਵੀ ਸਾਨੂੰ ਵੀ ਇੰਪਲਾਇਮੈਂਟ ਦਿੱਤੀ ਜਾਵੇ ਜਿਹੜੇ ਬਾਕੀਆਂ ਨੂੰ ਦਿੱਤੀ ਹੈ। ਤੇ ਬਾਅਦ ਵਿੱਚ ਜਦੋਂ ਇਹਨਾਂ ਨੇ ਪਾਲਿਸੀ ਨੂੰ ਪੂਰਾ ਇਹਨਾਂ ਨੂੰ ਦੱਸਿਆ ਗਿਆ ਤੇ ਇਹਨਾਂ ਨੂੰ ਪਤਾ ਲੱਗ ਵੀ ਅਸੀਂ ਪਾਲਿਸੀ 'ਚ ਕਵਰ ਨਹੀਂ ਹੁੰਦੇ। ਹੁਣ ਇਹਨਾਂ ਦੀ ਜਿਹੜੀ ਮੰਗ ਜਿਹੜੀ ਹੈ ਆਪਣੀ, ਉਸ ਮੰਗ ਨੂੰ ਹਟ ਕੇ ਉਹ ਹੁਣ ਦੂਸਰੇ ਪਾਸੇ ਤੁਰ ਪਏ ਨੇ ਵੀ ਜਿਹਨੇ ਡੈਮੋਸਟ੍ਰੀਜ ਨੂੰ ਨੌਕਰੀਆਂ ਮਿਲੀਆਂ ਨੇ, ਕੁਛ ਕੁ ਇਹਨਾਂ ਨੇ ਪੁਆਇੰਟ ਆਊਟ ਕੀਤੇ ਨੇ ਵੀ ਉਹਨਾਂ ਨੂੰ ਗਲਤ ਤਰੀਕੇ ਨਾਲ ਮਿਲੀਆਂ ਨੇ। ਉਸ ਦੇ ਵਿੱਚ ਇਹਨਾਂ ਨੇ ਫਿਰ DC ਸਾਹਿਬ ਨੂੰ ਵੀ ਆਪਣੀਆਂ ਰਿਪ੍ਰੈਜੈਂਟੇਸ਼ਨ ਦਿੱਤੀਆਂ ਸੀ। DC ਸਾਹਿਬ ਨੇ ਫਿਰ SDM ਧਾਰ ਦੀ ਪ੍ਰਧਾਨਗੀ ਹੇਠ ਇੱਕ ਕਿਹਾ ਸੀ, SDM ਧਾਰ ਨੂੰ ਕਿਹਾ ਸੀ ਵੀ ਤੁਸੀਂ ਆਪਣੀ ਇਹਦੀ ਇਨਕੁਆਇਰੀ ਕਰੋ ਅਤੇ ਰਿਪੋਰਟ ਦਿਓ। ਉਹ ਰਿਪੋਰਟ SDM ਧਾਰ ਨੇ DC ਸਾਹਿਬ ਨੂੰ ਸਬਮਿਟ ਕਰਤੀ ਸੀ, DC ਸਾਹਿਬ ਨੇ ਗੌਰਮੈਂਟ ਨੂੰ ਭੇਜ ਦਿੱਤੀ ਸੀਗੀ। ਗੌਰਮੈਂਟ ਵੱਲੋਂ ਫਿਰ ਸਾਡਾ ਜਿਹੜਾ ਵਿਜੀਲੈਂਸ ਡਿਪਾਰਟਮੈਂਟ ਹੈ ਇੰਟਰਨਲ, ਉਹਨਾਂ ਤੋਂ ਵੀ ਉਹਨਾਂ ਨੇ ਟਿੱਪਣੀ ਲੈ ਲਈ ਸੀਗੀ। ਉਹਨਾਂ ਨੇ ਕੋਈ ਪਰਿਵਾਰ ਦੀ ਪਰਿਭਾਸ਼ਾ ਬਾਰੇ ਉਹਨਾਂ ਨੇ ਕਿਹਾ ਸੀ ਵੀ ਇਹਦੇ 'ਚ ਐਕਸਪਲੇਨ ਕਰਨਾ ਬਣਦਾ। ਅਤੇ ਉਸ ਤੋਂ ਬਾਅਦ ਫਿਰ ਜਿਹੜੀ ਰਿਪੋਰਟ ਸੀਗੀ ਉਹ ਮੁੱਖ ਇੰਜੀਨੀਅਰ ਰਣਜੀਤ ਸਿੰਘ ਡੈਮ ਦੇ ਦਫ਼ਤਰ ਮੇਰੇ ਕੋਲ ਭੇਜੀ ਗਈ ਸਰਕਾਰ ਵੱਲੋਂ ਵੀ ਇਹਦੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਉਹਦੇ 'ਚ ਜਿਹੜਾ ਸੰਬੰਧਿਤ ਚੇਅਰਮੈਨ ਸੀ SC ਸਾਡੇ ਡੈਮ ਸਰਕਲ ਸ਼ਾਹਪੁਰਕੰਡੀ, ਮੈਂ ਉਹਨਾਂ ਨੂੰ ਭੇਜੀ ਸੀ ਟਿੱਪਣੀ ਲੈਣ ਲਈ। ਉਹਨਾਂ ਵੱਲੋਂ ਟਿੱਪਣੀ ਮੇਰੇ ਕੋਲ ਪ੍ਰਾਪਤ ਹੋ ਗਈ ਸੀਗੀ। ਫਿਰ ਮੈਨੂੰ ਇਹ ਲੱਗਾ ਵੀ ਮੈਂ ਜਿਨ੍ਹਾਂ ਨੇ ਜਿਹੜੀ ਚੇਅਰ 'ਤੇ ਜਿਹੜੇ DC ਆਪਣੇ ਚੇਅਰਮੈਨ ਸੀਗੇ SC, ਉਹਨਾਂ ਵੱਲੋਂ ਨੌਕਰੀਆਂ ਦਿੱਤੀਆਂ ਗਈਆਂ, ਅਤੇ ਮੈਂ ਇਹਦੀ ਇੰਡੀਪੈਂਡੈਂਟ ਵੀ ਇਹਨੂੰ ਕੋਕ ਕਰਵਾ ਲਵਾਂ। ਫਿਰ ਮੈਂ ਇੱਕ ਇੰਡੀਪੈਂਡੈਂਟ ਸਾਡੇ SC ਰਣਜੀਤ ਸਿੰਘ ਡੈਮ ਦੇ ਨੇ, ਉਹਨਾਂ ਨੂੰ ਭੇਜੀ ਸੀਗੀ ਰਿਪੋਰਟ ਵੀ ਤੁਸੀਂ ਆਪਣੀ ਸੁਤੰਤਰ ਤੌਰ 'ਤੇ ਟਿੱਪਣੀ ਦਿਓ। ਉਹਨਾਂ ਦੀ ਟਿੱਪਣੀ ਵੀ ਆ ਗਈ ਸੀਗੀ ਹਫ਼ਤਾ ਪਹਿਲੇ, 19 ਤਰੀਕ ਨੂੰ ਸੰਘਰਸ਼ ਕਮੇਟੀ ਵਾਲੇ ਆਏ ਸੀਗੇ, ਉਦੋਂ ਵੀ ਇਹਨਾਂ ਨੇ ਕਾਫ਼ੀ ਮਤਲਬ ਪ੍ਰੋਟੈਸਟ ਕੀਤਾ। ਮੈਂ ਅਸੀਂ ਇਹਨਾਂ ਦੀ ਗੱਲ ਜਾਏ ਤਾਂ ਕਾਫ਼ੀ ਦੇਰ ਤੋਂ ਇਹਨਾਂ ਦੀ ਮੰਗ ਜਿਹੜੀ ਪੈਂਡਿੰਗ ਪਈ ਹੈ ਵੀ ਜਿਹੜੇ ਗਲਤ ਤਰੀਕੇ ਨਾਲ ਨੌਕਰੀਆਂ ਦਿੱਤੀਆਂ ਇਹਨਾਂ ਨੂੰ ਕੱਢਿਆ ਜਾਵੇ, ਜੋ ਇਹਨਾਂ ਦਾ ਪੱਖ ਹੈ ਵੀ ਉਹ ਗਲਤ ਤਰੀਕੇ ਨਾਲ ਦਿੱਤੀਆਂ ਗਈਆਂ। ਅਤੇ ਉਹ ਜਿਹੜੀ SDM ਸਾਹਿਬ ਦੀ ਰਿਪੋਰਟ ਹੈ ਉਹ ਮੈਂ ਸਟੱਡੀ ਕਰ ਲਈ ਹੈ ਪਿਛਲੇ, ਅਸੀਂ ਈਵਨ ਕੱਲ੍ਹ ਵੀ ਅਸੀਂ ਛੁੱਟੀ ਦੇ ਬਾਵਜੂਦ ਮੈਂ ਸਾਰੇ ਅਫਸਰਾਂ ਨਾਲ 6-7 ਘੰਟੇ ਲਗਾਤਾਰ ਮੀਟਿੰਗ ਕਰਦਾ ਰਿਹਾ। ਉਸ ਤੋਂ ਬਾਅਦ DC ਸਾਹਿਬ ਨਾਲ ਵੀ 2.5 ਘੰਟੇ ਅਸੀਂ ਲਗਾਤਾਰ ਮੀਟਿੰਗ ਕੀਤੀ ਹੈ। ਉਹਦੇ ਵਿੱਚ ਮੈਂ ਹੁਣ ਅੱਜ ਮੈਂ ਰਿਪੋਰਟ ਕੱਲ੍ਹ ਹੀ ਭੇਜਣੀ ਚਾਹੁੰਦਾ ਸੀ, ਫਿਰ ਮੈਂ ਸੋਚਿਆ ਵੀ ਅੱਜ ਇਹਨਾਂ ਨੇ ਕਿਉਂਕਿ ਟਾਈਮ ਲਿਆ ਹੈ ਮੇਰੇ ਤੋਂ, ਅਤੇ ਇਹਨਾਂ ਦਾ ਵੀ ਪੱਖ ਸੁਣ ਕੇ ਅਤੇ ਫਿਰ ਮੈਂ ਰਿਪੋਰਟ ਅੱਜ ਸ਼ਾਮ ਨੂੰ ਭੇਜ ਦਿਆਂਗਾ। ਉਹ ਇਹਨਾਂ ਦੀ ਇੱਕ ਮੰਗ ਇਹ ਸੀ ਵੀ ਜਿਹੜੇ ਤੁਸੀਂ ਰੱਖੇ ਨੇ ਗਲਤ ਤਰੀਕੇ ਨਾਲ, ਜਿਹੜੀ ਇਹਨਾਂ ਦੀ ਪੱਖ ਹੈਗਾ ਉਹਦੇ ਹਿਸਾਬ ਨਾਲ, ਅਤੇ ਉਹਦੇ 'ਤੇ ਮੈਂ ਰਿਪੋਰਟ ਭੇਜ ਦੇਵਾਂਗਾ। ਸਰਕਾਰ ਇਹਦੇ 'ਤੇ
ਗੰਭੀਰਤਾ ਨਾਲ ਵਿਚਾਰ ਕਰੇਗੀ। ਮੈਂ ਵੀ ਪਰਸਨਲੀ ਰਿਕੁਐਸਟ ਕਰਾਂਗਾ ਸਰਕਾਰ ਉੱਥੇ ਜਾ ਕੇ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਤੇ ਜੋ ਵੀ ਉਹਦੇ ਤੇ ਬਣਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਏਗੀ। ਇੱਕ ਮੰਗ ਤਾਂ ਇਹ, ਇਸ ਤੋਂ ਬਾਅਦ ਕਈ ਵਾਰ ਨਾ ਉਹ ਬੜੇ ਫਲਿਕਰਿੰਗ ਮਾਇੰਡ ਨਾਲ ਗੱਲ ਕਰਦੇ ਨੇ, ਕਈ ਵਾਰ ਕਹਿ ਦਿੰਦੇ ਨੇ। ਜਿਹੜੀ ਐਸਟੀਐਮ ਸਾਹਿਬ ਨੇ ਜਿਹੜੀ ਇਨਕੁਆਇਰੀ ਕੀਤੀ ਸੀ, ਉਹਨਾਂ ਦੀ ਇੱਕ ਮੁੱਖ ਮੰਗ ਇਹ ਵੀ ਸੀ ਵੀ ਜਿਹੜੀ ਪਹਿਲੇ ਸਬ ਕਮੇਟੀ ਬਣਾਈ ਗਈ ਸੀ ਜਿਹਨੇ ਕੋਈ ਕੱਟ ਆਫ ਡੇਟ ਚੇਂਜ ਕੀਤੀ ਸੀ ਸ਼ਾਹਪੁਰਕੰਡੀ ਡੈਮ ਪ੍ਰੋਜੈਕਟ ਲਈ, ਉਹਦੇ 'ਚ ਉਹਨਾਂ ਦੀ ਮੰਗ ਸੀ ਵੀ ਸਾਨੂੰ ਇਹ ਸੁਣਿਆ ਨਹੀਂ ਗਿਆ ਕਦੇ। ਉਸ ਰਿਕਾਰਡਡ ਹੈ ਉਸ ਰਿਪੋਰਟ ਦੇ ਵਿੱਚ ਐਸਟੀਐਮ ਸਾਹਿਬ ਵਾਲੀ 'ਚ ਵੀ ਇਹਨਾਂ ਨੂੰ, ਇਹਨਾਂ ਦੇ ਪੱਖ ਨੂੰ ਕਦੇ ਸੁਣਿਆ ਨਹੀਂ ਗਿਆ। ਹੁਣ ਲੱਕੀਲੀ 2 ਦਿਨ ਪਹਿਲੇ ਸਾਡੇ ਕੋਲ ਇੱਕ ਚਿੱਠੀ ਡੀਸੀ ਸਾਹਿਬ ਵੱਲੋਂ ਪ੍ਰਾਪਤ ਹੋਈ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਬਈ ਮੈਂ ਪਾਲਿਸੀ ਨੂੰ ਰਿਵਿਊ ਕਰ ਰਿਹਾ। ਉਹ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦੇ ਸਾਨੂੰ ਰੈਫਰੈਂਸ ਸਰਕਾਰ ਵੱਲੋਂ ਆਇਆ ਤੇ ਅਸੀਂ ਇਹਨੂੰ ਰਿਵਿਊ ਕਰ ਰਹੇ ਹਾਂ। ਤੇ ਮੈਂ ਅੱਜ ਇਹਨਾਂ ਨੂੰ ਸਾਰੀਆਂ ਗੱਲਾਂ ਵੀ ਸੁਣੀਆਂ, ਇਹਨਾਂ ਨੂੰ ਦੱਸਿਆ ਵੀ ਜਿਹੜੀ ਤੁਹਾਡੀ ਮੰਗ ਸੀਗੀ ਉਹ ਪੋਜ਼ਿਟਿਵ ਹੁਣ ਡਾਇਰੈਕਸ਼ਨ 'ਚ ਚੱਲ ਪਈ ਹੈ, ਕੋਈ ਨਾ ਕੋਈ ਇਹਦਾ ਹੱਲ ਜ਼ਰੂਰ ਨਿਕਲੇਗਾ। ਤੇ ਉਹਦੇ ਵਿੱਚ ਉਹ ਥੋੜ੍ਹਾ ਜਿਹਾ ਕਨਵਿੰਸ ਨਹੀਂ ਸੀ ਹੋ ਰਹੇ ਤੇ ਫਿਰ ਉਹ 6 ਤਰੀਕ ਨੂੰ ਅਸੀਂ ਡੀ ਸੀ ਸਾਹਿਬ ਨੇ ਮੀਟਿੰਗ ਰੱਖੀ ਜਿਹਦੇ 'ਚ ਮੇਰੇ ਨੁਮਾਇੰਦੇ ਸਾਰੇ ਜਾਣਗੇ, ਪਰ ਉਹ ਕਹਿੰਦੇ ਸੀ ਨਹੀਂ ਜੀ ਸਾਨੂੰ ਅੱਜ ਹੀ ਡੀ ਸੀ ਸਾਹਿਬ ਨੂੰ ਮਿਲਾਓ।